थोड़ा उपर चक रहे अमरातिया तेरी आवाज ही नहीं सुनती गई तू की मोदी हलाएगा माइक नहीं चलिया मैं की करा चल बोल तेन पता ही नहीं कौन बैठा ही कौन लोग बैठे ने हिंदू ने मुस्लिम ने सिख ने ईसाई ने कौन ने सारे लोग ही कठे हो गए अच्छा होके बैठे ਨਵਾਂ ਨਾਂ ਨਿਕਲਿਆ ਏ ਉਹ ਕਿਹੜਾ ਈ ਆ ਹੁਣੇ ਹੀ ਮਾਰਕੀਟ ਚ ਆਇਆ ਉਹ ਕਿਹੜਾ ਆ ਚਾਰ ਕੁ ਦਿਨ ਹੀ ਹੋਏ ਆ ਹੋਇਆ ਕਿਹੜਾ ਇਹ ਅੰਦੋਲਨ ਜੀਵੀ ਆ ਇਹ ਅੰਦੋਲਨ ਕਰਦੇ ਆਪਦੇ ਹੱਕ ਮੰਗਦੇ ਸਹੀ ਗੱਲ ਤੇ ਜਿਹੜੇ ਪਾਰਲੀਮੈਂਟ ਬੈਠੇ ਪਾਰਲੀਮੈਂਟ ਵਾਲੇ ਜੁਮਲਾ ਜੀਵੀ ਆ ਅਗਲੇ ਜੁਮਲੇ ਛੱਡਦੇ ਝੂਠ ਮਾਰਦੇ ਆ ਉਹਨਾਂ ਦੇ ਪੱਲੇ ਹੀ ਕੀ ਆ ਸਹੀ ਗੱਲ ਆ ਤੇ ਅਦਾਨੀ ਬਾਨੀ ਅਦਾਨੀ ਬਾਨੀ ਪਰ ਜੀਵੀ ਆ ਉਹ ਕਿਉਂ ਬਈ ਉਹ ਲੋਕਾਂ ਦੇ ਸਿਰ ਤੇ ਜਿਉਂਦੇ ਆ ਹੋ ਗਏ ਇਹਨਾਂ ਨੂੰ ਪੈਰਾਲਾਈਜ਼ ਪੈ ਜੇ ਧਰੰਗ ਦਾ ਦੌਰਾ ਅਕਸ਼ੇ ਕੁਮਾਰ ਵਿਦੇਸ਼ ਜੀ ਵੀ ਹੈ ਕੰਗਣਾ ਰਣੌਤ ਬਕਵਾਸ ਜੀ ਵੀ ਅਗਲੀ ਬਕਵਾਸ ਕਰਦੀ ਆਖੇ ਅਕਲ ਨਾ ਮੌਤ ਨਾਮ ਕੰਗਣਾ ਰਣੌਤ ਸਦੀਪ ਚੌਧਰੀ ਉਹ ਦਲਾਲ ਜੀ ਵੀ ਹੈ ਅੰਜਣਾ ਓਮ ਕਸ਼ਵ ਉਹ ਗਦਾਰ ਜੀ ਵੀ ਹੈ ਬਾਬਾ ਰਾਮਦੇਵ ਸਲਵਾਰ ਜੀ ਵੀ ਹੈ ਜਦੋਂ ਪੈਂਦੀਆਂ ਸਲਵਾਰ ਪਾ ਕੇ ਭਾਈਚਾ ਹੁਣ ਵੀ ਆਈ ਵੀ ਆਉਣਾ ਹੈ ਅਮਰਾਸੀਆ ਆ ਕਹਿੰਦੇ ਮੋਦੀ ਡਰਿਆ ਬੈਠਾ ਮੋਦੀ ਡਰਿਆ ਬੈਠਾ ਲੋਕਾਂ ਦਾ ਇਕੱਠ ਵੇਖ ਕੇ ਡਰ ਗਿਆ ਬੀਬੀਆਂ ਦਾ ਹੌਸਲੇ ਵੇਖ ਕੇ ਘਬਰਾ ਗਿਆ ਘਬਰਾਇਆ चादरे नी सकाए बाले वे मोदी दे साथ उठ जाने अंदरों ही मन की बात करता काम की गल करता ही कोई नी मरासिया मैं पिछे जे देखिया ट्रैक्टर देख गुजारी समझा मैनू भुलेख डबल भुलेख मैं क्या कहते किसान दिल्ली वोन चले कहते पार्लीमेंट पद्धरी करनी झोना कहते उठे लाना सारी धरती साड़ी है जिथे मर्जी ला दो थोड़े जे चौल यूपी भेजने योगी खालू इन्होंने सारे मुल्क नु खवाया मोदी हुणी भी इन्होंने ही खांदे आप महिला च बैठे आ तीन महीने हो गए ठंड च बैठे इन्हें शर्म नहीं आउंदी इन्हां दी गल सुनो पतंदर इत्थे बाए आ मरासिया आ देख ला भी इन तू वेल फड़ा हो बाबा रंग भाग लावे किसानी बढ़ती फुलती जावे आप हमने मैं तुम नहीं वेला लेना जब जित गए तो वेला लवाने हूं तो पिंड का साथ देना देख लो भी तेरी मैं पहली गल आखी है जब बाबे नानक ने हल वाया साडा बाबा मटाना सी मरासिया ने भी लाता यूपी ने मोडा लाता हरियाणा ने मोडा लाता देश के सारे किसानों ने लाता पंजाब की सरकार भी मोडा ला सकती मैं क्या कांग्रेस सरकार ने मोडा लाना ही नहीं उन्हां तो मोडा लगना ही नहीं फरीदकोट वाले मामा सिंह का मोडा उतरे आए थे वो पहला चढ़ा पैना फिर कितने जाने लगू ओदी तो पार्लीमेंट आखी लगती मोटा मोटा घट ही लगता वो पता मेरा काम का तू कोई करना नहीं घटो घट गाना ही कर ला होर तो तू कोई कर नहीं सकता ਉਹ ਮਰਾਸੀਆ ਦੇਖ ਲਾ ਵੀ ਸਾਰਾ ਕੁਝ ਪ੍ਰਾਈਵੇਟ ਕਰੀ ਜਾਂਦੇ ਆ ਸਹੀ ਗੱਲ ਆ ਵੀ ਸਾਰਾ ਕੁਝ ਪ੍ਰਾਈਵੇਟ ਕਰਤੇ ਲੱਗੇ ਹੋਇਆ ਆ ਸੜਕਾਂ ਪ੍ਰਾਈਵੇਟ ਕਰਤਨਾ ਆਹੋ ਆ ਬੈਂਕਾਂ ਪ੍ਰਾਈਵੇਟ ਕਰਤਾ ਬੈਂਕਾਂ ਪ੍ਰਾਈਵੇਟ ਵੇਲਾ ਪ੍ਰਾਈਵੇਟ ਆਹੋ ਤੇ ਸਰਕਾਰੀ ਕੀ ਸਰਕਾਰੀ ਬਹੁਤ ਥੋੜੀਆਂ ਚੀਜ਼ਾਂ ਉਹ ਕਿਹੜੀਆਂ ਇਹਨਾਂ ਦੀਆਂ ਆਪਦੀਆਂ ਉਹ ਕਿਹੜੀਆਂ ਆ ਸੀਮਤ ਘਰੇਲੂ ਚੀਜ਼ਾਂ ਸਰਕਾਰੀ ਜੀਟੀਵੀ ਸਰਕਾਰੀ ਆਰ ਭਾਰਤ ਸਰਕਾਰੀ ਅੰਜਨਾਮ ਕਸ਼ਮ ਸਰਕਾਰੀ ਮੋਦੀ ਸਰਕਾਰੀ ਸਦੀਰ ਚੌਧਰੀ ਸਰਕਾਰੀ ਬਾਕੀ ਕਹਿੰਦੇ ਸਾਰਾ ਕੁਝ ਪ੍ਰਾਈਵੇਟ ਕਰ ਵੇਚਣ ਨੂੰ ਫਿਰਦੇ ਆ ਵੇਚਣ ਦਿੰਦੇ ਆ ਹੁਣ ਰੋਲਾ ਕਹਦੇ ਤੈਨੂੰ ਨੀ ਪਤਾ ਇਹ ਇੰਨਾ ਲੋਕ ਵਿਰੋਧ ਕਰੀ ਜਾਂਦੇ ਆ ਲੋਕ ਵਿਰੋਧ ਕਰੀ ਜਾਂਦੇ ਆ ਤਿੰਨ ਕਾਨੂੰਨ
ਪਾਸ ਹੋ ਗਏ ਵੀ ਕਹਿੰਦੇ ਕਾਲੇ ਕਾਨੂੰਨ। ਕਾਲੇ ਕਾਨੂੰਨ ਆਹੋ ਕਿੰਨੇ ਕੁ ਕਾਲੇ? ਬਹੁਤ ਜ਼ਿਆਦਾ ਕਾਲੇ। ਦੱਸ ਦੇ ਬਹੁਤ ਜ਼ਿਆਦਾ ਕਾਲੇ। ਬਹੁਤ ਕਿੰਨੇ ਕਾਲੇ? ਤੇਰੇ ਤੋਂ ਵੀ ਵੱਧ ਕਾਲੇ। ਫਿਰ ਤੇ ਇਹਨਾਂ ਦਾ ਵਿਰੋਧ ਹੀ ਬਣਦਾ ਹੈ, ਮੇਰਾ ਵੀ ਲੋਕੀ ਵਿਰੋਧ ਹੀ ਕਰਦੇ, ਮੈਨੂੰ ਵੀ ਕੋਈ ਵਰਨ ਨਹੀਂ ਦਿੰਦਾ, ਧੱਕੇ ਦੇ ਕੇ ਕੱਢ ਦਿੰਦੇ ਆ। ਕਾਨੂੰਨ ਵੀ ਤੁਸੀਂ ਕੱਢਣੇ ਹੀ ਆ, ਨਹੀਂ ਔਖੇ ਹੋਵਾਂਗੇ। ਉਹ ਮਰਾਸੀਆ ਤੈਨੂੰ ਨੀ ਪਤਾ ਪਿੱਛੇ ਦਾ ਬਿਮਾਰੀ ਆ ਗਈ, ਤੈਨੂੰ ਪਤਾ ਇਹਦੇ ਕਾਨੂੰਨਾਂ 'ਚ ਕੀ ਲਿਖਿਆ? ਕੀ ਲਿਖਤਾ? पहला मोल पियाए फिर अंग्रेज दवाले, मोदी शोदी की चीज है। मरासिया बिमारी आ गई पिछे, बिमारी फैल गई, बड़ी खतरनाक बीमारी, घातक बीमारी। घातक का ना ना ले, मेरे को घातक का ना ना ले। घातक बंबई चवाला है, फिल्मा की नलके पढ़ता है, तू तो पंजाब वाले ने मिट्टी पटा गया। गल समझी ना की करता, समझ तो गई हो, इन्होंने सारा टब्बर ही बकाऊगा। पहला उन्होंने बुढ़ा बीजेपी थी, फिर बुढ़ी गई है, हमने आप है, सारे ही फेल पे है। कहता हाथ मेरा 2.5 किलो का, हौसला 200 ग्राम नहीं। बात बंबे बैठा, पंजाब आंदा ही नहीं। आ गुरदासपुर वाले ने कल देता नून, एक भी सीट नहीं मिली गई। एमपी उतो बने वा, बीजेपी आले दवाले अगले। मरासिया बापू बनेरे ते भाता गवांडना नु इशारे करता, अगले लांबे दिंदे आ। बेबे पखे ना बनती, 1500 किलोमीटर चल गई। वड्डे बापू दा मंजा बार च, जदो पुलिस आ जाए उदो अंदर कर लईदा। असी काम लगे हुए, बापू दे झूठे मारते आ। साडी भज दौड़ है, वाजस चंगी हो जांदी। ओ मरासिया बिमारी दा इलाज, ओ लोकां दे कारोबार ठप्प होए, लोग भुखे मर गए, भुखे मर गए। सानू नहीं फर्क पिया, सानू पिया ही नहीं, ओ कातल ही पिया। असी खानदानी मरासी, तुसी खानदानी मरासी आ। ओए असी मंग के खाने आ, लॉकडाउन तो पहले असी मंग के खांदे सी। लॉकडाउन च लोकी घरे ते जांदे सी, नाले फोटो खिंच जांदे सी, बाद च फेसबुक ते पाउंदे सी, एक कमेंट असी करदे सी। ओए आ तां असी खड़े आ, चार फुल गोभी दे आ, जेहड़े अगले दे के गए सी। शाम नूं उहनां नूं तड़का लाईदा। ओए बिमारी दा इलाज नहीं लभिया, प्रधानमंत्री सियाणी चावल मार के गया, लोकां नूं कहिंदा घरां चो बाहर आ जाओ, छतां ते चढ़ जाओ, दरवाजे च खड़ जाओ, भांडे खड़काउणे आ, रौला ही पाई चलो, चीका ही मारी चलो, कोरोना बोला कर दो, इथे लैण की आया, बस कंधा जी वजी जाए। ओ तेरी कोई कसर है? इथे असी हैगे तां है, लोकां दा बेड़ा गर्क कर रहे, कोरोना वाला ना ही आ, ए वड्डियां बिमारियां इह बैठियां पार्लीमेंट। ओ मरासिया वकील नहीं लगे, झाड़ू पोचा ही करते, वकील मैं लग्या। मेरे को एक बंदा आ गया, मैनु कहिंदा भी अपना केस लड़ना है, भाई दा केस है। मैं कह जी लड़ लांगे, मैं कागज पत्र देखे, मैं फाइलां वेख लवां, ते उहदे भरा तों होया सी कतल, कतल दा केस सी। मैं कह जी केस लड़ लांगे, मैं उहनूं फीस दस्सती 5000, ओए थोड़े दस बैठा। उहने कहा जी ने 5000 मंगिया, किते फसा ही ना देवे, ₹1,00,000 डेढ़ लाख च गल हो गई, कतल दा केस है, भाई दा मसला।
फिर ओही बंदा मैनू डेढ़ महीने बाद कचहरियां च मिलिया। मैं उन्हें पूछ लिया, मैं क्या भाई जी तुहाडे भरा दे केस दा की होया? कहिंदा वकील साहब असीं केस हार गए, भरा नूं हो गई फांसी। मैं क्या तेरा कम मैं 5,000 च करवाउणा सी, तू किहड़ा मन्नी है? घटो घट पैसे तो बचाऊंगा, भरा तेरा मैथों भी नहीं बचना सी, होर की है? ਭਰਜਾਈ ਤੇਰੀ ਕਹਿੰਦੀ ਮੈਨੂੰ ਕਿਤੇ ਘੁਮਾ ਲਿਆ। ਮੈਂ ਘੁਮਾ ਲਿਆ ਦੀ ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ। ਮਹਿੰਗੀ ਥਾਂ ਘੁਮਾਤੀ? ਮੈਂ ਕਿਹਾ ਵੱਧ ਮਹਿੰਗੀ ਥਾਂ? ਮੈਂ ਕਿਹਾ ਭਾਰਤ ਦੀ ਸਭ ਤੋਂ ਮਹਿੰਗੀ ਥਾਂ ਪੈਟਰੋਲ ਪੰਪ ਤੇ, ਉਹੀ ਮਹਿੰਗਾ ਹੈ। 5 ਰੁਪਏ ਪਾਸੋਂ ਵਧਿਆ, 93 ਦਾ ਹੋ ਗਿਆ। ਉਹ ਮੈਂ 2 ਗੇੜੇ ਸਾਈਕਲ ਤੇ ਪਾ ਕੇ ਪੈਟਰੋਲ ਪੰਪ ਤੇ ਕਢਾਤੇ, ਫਿਰ ਘਰੇ ਲਾਤੀ। ਘਰੇ ਆ ਕੇ ਕਹਿੰਦੀ ਕਹਿੰਦੀ ਮੈਨੂੰ ਕਿਸੇ ਹੋਰ ਮਹਿੰਗੀ ਥਾਂ ਘੁਮਾਓ। ਮੈਂ ਘੁਮਾ ਲਿਆਂਦੀ ਗੈਸ ਏਜੰਸੀ ਚ। ਸਾਡੇ ਪਿੰਡ ਚ ਇੱਕ ਗੈਸ ਏਜੰਸੀ ਆ, ਅਮਨਦੀਪ ਦੀ ਮੇਰਾ ਦੋਸਤ ਹੀ ਹੈ, ਉੱਥੇ ਘੁਮਾ ਲਿਆਂਦੀ। ਮੈਂ ਕਿਹਾ 50 ਰੁਪਏ ਇਹ ਵਧਿਆ ਏ, 810 ਦਾ ਹੋ ਗਿਆ। ਅਗਲਿਆਂ ਨੇ ਸਬਸਿਡੀ ਵੀ ਕੱਟਤੀ। ਉਹ ਪੰਪ ਵਾਲੇ ਨੂੰ ਲੜ ਪਿਆ। ਮੈਂ ਸਕੂਟਰ ਚੱਕਿਆ, ਮੈਂ ਕਿਹਾ ਭਾਈ ਹੁਣੇ ਹੁਣੇ ਆਇਆ ਸਾਈਕਲ ਤੇ, ਉਹ ਪਤਾ ਨੀ ਕਿੰਨੇ ਕਿਲੋਮੀਟਰ ਚੱਲ ਕੇ ਸਾਈਕਲ ਤੇ ਆ ਗਿਆ। ਮੈਂ ਸਕੂਟਰ ਤੇ ਆਉਣ ਲੱਗਾ, ਮੈਂ ਪੰਪ ਤੇ ਜਾ ਵੜਿਆ। ਮੈਂ ਕਿਹਾ ਜੀ ਇੱਥੇ ਤੇਲ ਪਾਓ, ਦਿੱਲੀ ਜਾਣਾ। ਧਰਨੇ ਤੇ ਆਉਣਾ ਸੀ। ਮੈਂ ਪੰਪ ਵਾਲੇ ਨੂੰ ਪੁੱਛਿਆ ਕਿੰਨੇ ਦਾ ਲੀਟਰ? ਕਹਿੰਦੇ ਜੀ 93 ਦਾ। ਮੇਰਾ 93 ਨਿਕਲ ਗਿਆ। ਮੈਂ ਜੇਬ ਚ ਮਾਰਿਆ ਹੱਥ, ਰੁਪਈਏ ਕੱਢੇ 10। ਮੈਂ ਕਿਹਾ ਲਓ ਜੀ 10 ਰੁਪਈਏ, ਬਸ ਮੇਰੇ ਫੰਬਾ ਲਾ ਦੇ। ਉਹ ਕੰਬਾਲਿਓ ਲਵਾ ਲਾਂਗੇ, ਦੂਜਾ ਇੱਥੋਂ ਲਵਾ ਲਾਂਗੇ, ਤੀਆਂ ਚ ਸਿੰਘੂ ਪਹੁੰਚ ਜਾਂਗੇ, ਪੈਨ ਆਉਂਦੇ ਹੋਏ ਲਵਾ ਲੂ, ਸੱਠਾ ਚ ਆਉਣ ਜਾਣ ਹੋ ਜੂ। ਇੰਨਾ ਮਹਿੰਗਾ ਕਿੱਥੋਂ ਪਵਾਈਏ? ਉਹ ਮਰਾਸੀਆ, ਇਹਦੂ ਪਹਿਲਾਂ 3 ਗੇੜੇ ਮੈਂ ਇੱਥੇ ਕੱਢ ਗਿਆ। ਉਹ ਮੈਂ ਇੱਥੇ 3 ਗੇੜੇ ਕੱਢ ਗਿਆ। ਪੂਰਾ ਵਾਕਿਆ ਦੱਸ। ਉਹ ਮੈਂ ਪਿੰਡੋਂ ਤੁਰਿਆ ਚੜਿੱਕੋਂ, ਮੈਂ ਮੋਗੇ ਪਹੁੰਚ ਗਿਆ। ਮੋਗਿਓਂ ਡੈਕ ਦਾ ਢਿੰਦਾ ਲੁਧਿਆਣੇ ਆ ਗਿਆ। ਲੁਧਿਆਣੇ ਜਾ ਕੇ ਮੈਂ ਕਨੈਕਟਰ ਨੂੰ ਪੁੱਛਿਆ, ਮੈਂ ਕਿਹਾ ਜੀ ਦਿੱਲੀ ਨੂੰ ਕਿਹੜੀ ਟਰਾਂਸਪੋਰਟ ਜਾਂਦੀ ਹੈ? ਕਹਿੰਦਾ ਇੱਕੋ ਹੀ ਟਰਾਂਸਪੋਰਟ ਜਾਂਦੀ। ਮੈਂ ਕਿਹਾ ਘਰੇਲੂ ਟਰਾਂਸਪੋਰਟ? ਆਪਦੀ ਟਰਾਂਸਪੋਰਟ? ਚਾਨੋ ਸ਼ੌਕ ਨਾਲ ਚੱਲਦੀ ਫਾਰਮਰ ਟਰਾਂਸਪੋਰਟ, ਹਰੇਕ ਪਿੰਡੋਂ ਜਾਂਦੀ ਹੈ। ਇੱਕ ਟਰੈਕਟਰ ਮਗਰ 2 ਟਾਲਾਂ, ਜਿਹਦੇ ਨਾਲ ਮਰਜ਼ੀ ਚੜ ਦੋ। ਅਗਲੇ ਲੰਗਰ ਵੀ ਚਕਾਉਂਦੇ, ਸਿੱਧਾ ਸਿੰਘੂ ਬਾਰਡਰ ਲਾਉਂਦੇ। ਓਏ ਆਉਂਦਿਆਂ ਨੂੰ ਰਾਜੇਵਾਲ ਸਾਹਿਬ ਬੋਲਦੇ ਹੁੰਦੇ ਆ, ਕਹਿੰਦੇ ਅਸੀਂ ਤਾਂ ਕਮੇਟੀ ਮੰਗੀ ਨੀ, ਸੁਪਰੀਮ ਕੋਰਟ ਨੇ ਧੱਕੇ ਨਹੀਂ ਦੇਤੇ। ਪਹਿਲਾਂ ਸਰਕਾਰ ਨੇ ਕਾਨੂੰਨ ਧੱਕੇ ਨਾ ਦੇਤੇ, ਅਸੀਂ ਇਹਨਾਂ ਦਾ ਚਾਰ ਪਾਈਏ, ਪਰ ਆ ਚੁੱਲ੍ਹੇ ਲਾਓ, ਨਾਲੇ ਆਪਦਾ ਗਹਿਣਾ ਚੜਾਓ, ਐਵੇਂ ਅਸੀਂ ਠੰਡ ਚ ਬੈਠੇ। ਬਰਾਤੀਆ ਤੇ ਜਾਂਦਾ ਜਾਂਦਾ ਕੋਈ ਸੁਣਾ ਦੇ, ਖੇਤਾਂ ਦਾ ਡਰਨਾ ਬੋਲ ਪਿਆ। ਖੇਤਾਂ ਦਾ ਡਰਨਾ ਬੋਲ ਪਿਆ, ਪਤਾ ਡਰਨਾ ਕੀ ਹੁੰਦਾ? ਸਾਡੇ ਖੇਤਾਂ ਦੀ ਰਾਖੀ ਕਰਦਾ ਐ ਖੜਾ ਹੁੰਦਾ, ਉਹ ਬੋਲ ਪਿਆ। ਉਹ ਖੇਤਾਂ ਦਾ ਡਰਨਾ ਬੋਲ ਪਿਆ, ਜੇ ਹੁਣ ਤੂੰ ਕਿਰਤੀਆ ਡੋਲ ਗਿਆ ਫਿਰ ਤੇਰੀ ਮੌਤ ਯਕੀਨੀ ਏ। ਉਹ ਫਿਰ ਤੇਰੀ ਮੌਤ ਯਕੀਨੀ ਏ, ਸਰਕਾਰ ਏ ਬੜੀ ਕਮੀਨੀ ਏ, ਕੋਈ ਸਮਝੌਤਾ ਕਰਨਾ ਨੀ, ਕੋਈ ਸਮਝੌਤਾ ਕਰਨਾ ਨੀ, ਕੋਈ ਸਮਝੌਤਾ ਕਰਨਾ ਨੀ। ਹਾਕਮ ਦੇ ਜ਼ੁਲਮ ਨੂੰ ਜਾਣਾ ਨੀ, ਸੱਚ ਦੇ ਸੰਗਰਾਮ ਨੇ ਹਰਨਾ ਨੀ। ਤੂੰ ਡੋਲੀ ਨਾ, ਬਸ ਲੜਦਾ ਰਹਿ, ਚੱਕ ਪਾਰ ਨੂੰ ਜ਼ਿੰਦਾਬਾਦ ਕਹਿ, ਜ਼ਿੰਦਾਬਾਦ ਕਹਿ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਬਹੁਤ ਬਹੁਤ ਧੰਨਵਾਦ ਸਾਂਝੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ ਤੁਹਾਡੇ ਰੂਬਰੂ ਹੋਣ ਦਾ। ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੜ੍ਹਦੇ ਹਾਂ, ਮੈਂ ਤੇ ਮੇਰਾ ਸਾਥੀ ਇਕਬਾਲ, ਡਿਪਾਰਟਮੈਂਟ ਆਫ ਇੰਡੀਅਨ ਥੀਏਟਰ ਦੇ ਵਿੱਚ ਥੀਏਟਰ ਦੀ ਐਮਏ ਕਰ ਰਹੇ ਹਾਂ। ਅਸੀਂ ਪਿਛਲੇ 5 ਮਹੀਨਿਆਂ ਤੋਂ ਜਦੋਂ ਤੋਂ ਅੰਦੋਲਨ ਚੱਲ ਰਿਹਾ ਹੈ, ਉਦੋਂ ਤੋਂ ਆਪਣੇ ਨਾਟਕਾਂ ਰਾਹੀਂ, ਆਪਣੇ ਗੀਤਾਂ ਰਾਹੀਂ, ਆਪਣੇ ਇਸ ਭੰਡ ਦੀ ਪੇਸ਼ਕਾਰੀ ਰਾਹੀਂ ਲੋਕਾਂ 'ਚ ਆਪਣੀ ਗੱਲ ਕਹਿ ਰਹੇ ਹਾਂ ਅਤੇ ਲੋਕਾਂ ਨੂੰ ਕਹਿ ਰਹੇ ਹਾਂ ਕਿ ਦਿੱਲੀ ਆਓ, ਆਪਣੇ ਹੱਕਾਂ ਲਈ ਆਪਣੀ ਆਵਾਜ਼ ਨੂੰ ਬੁਲੰਦ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਸੇ ਵੀ ਪਿੰਡ 'ਚ ਸਾਨੂੰ ਸੱਦ ਸਕਦੇ ਹੋ, ਅਸੀਂ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਆਪਣੇ ਨਾਟਕਾਂ ਰਾਹੀਂ ਉੱਥੇ ਪਹੁੰਚਾਂਗੇ। ਜ਼ਿੰਦਾਬਾਦ, ਜ਼ਿੰਦਾਬਾਦ।